इतनी तारीफ हमसे बर्दाश्त ना होगी। आशीर्वाद है आप। चिट्ठी और दिने बहुत रवाया कुर्बान सोनिया मैं तेरे इनू कहें राजगीरा इनू अमरनाथ के सीड्स भी कहें ही मरूंडा बनता तू देखा होना जो गोल गोल आसमान क्या बात है एक सिंगर ना पेश आई है हाँ जी किवें हो सारे होप करते हैं कि तुसी सब चढ़दी कला दे विच होवोगे ते अज दा ब्लॉग लैके असी आ चुके हैं ते एक दिन मैं लैके आई सी अमरनाथ दे सीड्स मैनू पता तो नहीं सी कि उन्हां नूं किद्दां यूज़ करीदा पर मैं थोड़ा जिहा उन्हां नूं सर्च करके देखिया कि उहदे लड्डू बनांदे आ शायद आपां छोटे हुंदे खांदे भी रहे हां उह लड्डू छोटे छोटे हुंदे उस चीज़ दा एक मरूंडा भी बनिया हुंदा आ ते ओ अज मैं ट्राई करन जा रही हाँ तो देखते हैं फर्स्ट टाइम मैं ट्राई करना देखते हैं बनता है कि नहीं बनता तो चलो चलते हैं किचन में अमरनाथ के लड्डू जिन्हों राजगीरा भी कहते हैं गुड़ पाता घ्यो पाता हजे मैं थोड़ा ही बना के देखूंगी जे तो मैं लगा कि हाँ अच्छे बन गए हैं तो फिर आप होर बनावे फर्स्ट टाइम मैं ट्राई करन लगी हाँ गुड़ नूं आपां मेल्ट होण देवांगे इनू कहें राजगीरा इनू अमरनाथ के सीड्स भी कहते हैं तो ये ही मरूंडा बनता तू देखा होना जो गोल गोल छोटे छोटे होंगे ना इधर गुड़ काफ़ी मेल्ट हो गया अपना हजे बीच थोड़िया जी गुठलिया है थोड़ा जहाँ होर पका लेंगे सौखे ही है बनाने अच्छा हाथ में पानी लगा के तो इनू आप इदा देखो रोल कर लाँगे इनू आप साढ़े लड्डू जोड़े तैयार हो गए इस चीज़ का मरूंडा बनता तो यही आप लड्डू भी तुम देखे होने कि पैकेटा के मार्केट में बनते हैं तो घर बनाओ किन्ने फ्रैश बन गए और किन्ने जल्दी क्विक बहुत क्विक बन जाते हैं पापा ने तो पापा आप चाह के नाल सर्व करा हाँ जी अज मैं बनाए हैं राजगीरा के लड्डू इनू अमरनाथ भी कहें मैं कि लगे टेस्टी है इतनी तारीफ हमसे बर्दाश्त ना होगी हाँ जी तुम देख ही लिया होना कि लड्डू जेड़े साढ़े आ तारीफा के पुल बन दिते सारे कहते होंगे आसमान तो तारे ला के सारे थले लिया दिते हाँ काफ़ी टेस्टी बने से मैं अपनी सिफत आप ही नहीं करना चाहती पर काफ़ी वधिया बने से और फस्ट ट्राई के पहली बार इन असी ट्राई किया तो काफ़ी चलो लाइट जहा और हैल्दी स्नैक है तो बहुत वधिया लगा सारे पसंद आए तो आप भी खुश हो गए सवेर की मैं महक कही जा रही थी कि मैं फ्रेंच फ्राइज चाहिए है तो हूँ मैं ये फ्रेंच फ्राइज इतने तैयार कर रही हूँ फ्रेंच फ्राइज भी रेडी होने वाली है वैसे मेरा मन नहीं बना पर बच्चे दीजिए बच्चे का मन सी तो मैं सोचा चलो इन्हों का कलर देखो कि वधिया है ना गोल्डन गोल्डन वेट कर रहे हैं अभी की तो पारस की जो शाम तक आ जाए तो मेरी गल तो हुई सी उन्होंने नाल तो देखो जो शाम तक वो कहता अभी थोड़ा लेट पहुँचा पर आ जाएंगे तो बच्चा हो चुका है खुश ते बच्चा हुन खा रहा फ्रेंच फ्राइज आ गई जान च जान आ गई खाओ फिर इन गर्म गर्म खा लो हेलो गाइस फ्रेंच फ्राइज खा लो हेलो जी हाँ जी मम्मा मैनू बार बार कही जाते हैं तू गाना गा मैं तेरी वीडियो बनाती हूँ ब्लॉग में पावांगी हाँ तो फिर ये मैं माड़ी गल तो कोई कह नहीं दिती अच्छा ना? जे तो जे तेरे में टैलेंट है तो मैं ता ही तेन कहनी हाँ होर मैं तेन जे हम मैं तेन कह जलेबियां बना के दिखा तो तू बना सकती है ठीक है ना क्योंकि काफी कमेंट्स भी आ रहे थे कि सानू गाना सुनाओ तो हूँ थोड़ा जहा रियाज सवेरे उठ के कर दी है तो कुछ यदा गला सैट हो भी रहा मैं ये चाहनी हाँ कि यदि क्लास शुरू करन तो पहला ना म्यूजिक की क्लास शुरू करन तो पहला
ਇਹਦਾ ਮੈਂ ਗਲਾ ਘਰੇ ਤਿਆਰ ਕਰਦਾ ਤਾਂ ਕਿ ਇਹ ਰਿਆਜ਼ ਕਰਕੇ ਥੋੜ੍ਹਾ ਜਿਹਾ ਇਹਦਾ ਗਲਾ ਠੀਕ ਹੋ ਜਾਏ ਤਾਂ ਕਿ ਉੱਥੇ ਜਾ ਕੇ ਇਹਦਾ ਟਾਈਮ ਵੇਸਟ ਨਾ ਹੋਵੇ। ਅਗਲੇ ਮਹੀਨੇ ਤੋਂ ਇਹਦੀ ਕਲਾਸ ਸਟਾਰਟ ਆ ਤਾਂ ਇਸ ਕਰਕੇ ਮੈਂ ਕਹਿੰਦੀ ਹਾਂ ਕਿ ਵੱਧ ਤੋਂ ਵੱਧ ਇਹਦਾ ਰਿਆਜ਼ ਹੋ ਸਕੇ ਤਾਂ ਮੈਂ ਵੱਧ ਤੋਂ ਵੱਧ ਇਹਦਾ ਰਿਆਜ਼ ਕਰਵਾਉਂਦੀ ਹਾਂ। ਇਸੇ ਕਰਕੇ ਮੈਨੂੰ ਕਹਿ ਰਹੀ ਸੀ ਕਿ ਚੰਦ ਕੋਈ ਗਾਣਾ ਸੁਣਾ। ਅੱਛਾ, ਕਿਹੜਾ ਗਾਣਾ ਸੁਣਾਉਣਾ ਦੱਸੋ? ਜਿਹੜਾ ਮਰਜ਼ੀ, ਜਿਹੜਾ ਵੀ ਤੈਨੂੰ ਆਉਂਦਾ ਚੱਲ ਸੁਣਾ। ਓਕੇ, ਚੁੱਪ ਕਰਕੇ ਗਾ ਦੇ। ਪੜ ਅੱਖਰਾਂ ਨੂੰ ਦਿਲ ਘਬਰਾਇਆ, ਚਿੱਠੀਆਂ ਰੇ ਦਿਨੇ ਬਹੁਤ ਰਵਾਇਆ, ਵਿੱਚ ਪਰਦੇਸਾਂ ਦੇ ਵਿੱਚ ਪਰਦੇਸਾਂ ਦੇ ਵਿੱਚ ਪਰਦੇਸਾਂ ਦੇ ਵਿੱਚ ਪਰਦੇਸਾਂ ਦੇ ਅੰਤਰਾ ਨਹੀਂ ਆਉਂਦਾ। ਆਉਂਦਾ ਕਿੱਦਾਂ ਨਹੀਂ ਆਉਂਦਾ ਆ, ਸੁਣਾ ਦੇ ਉਹ ਵੀ। ਸਾਡੇ ਤਾਂ ਬਨੇਰੇ ਕਦੇ ਕਾਲ ਚੰਗੀ ਤਰ੍ਹਾਂ ਨਹੀਂ ਆਉਂਦਾ ਨਾ, ਬੇਸੁਰਾ ਆਉਂਦਾ ਆ, ਉਹ ਸੁਰ ਬਿੰਗੇ ਟੇਢੇ ਲੱਗ ਜਾਂਦੇ। ਅੱਛਾ ਚਲੋ, ਇਦਾਂ ਕਰ, ਸੋਨੇ ਦੀਆਂ ਡੰਡੀਆਂ ਦੀ ਇੱਕ ਲਾਈਨ ਸੁਣਾ ਦੇ। ਓਏ ਯਾਰ ਮਾਂ, ਮੇਰੇ ਮਿਊਜ਼ਿਕ ਦੀ ਪ੍ਰੈਕਟਿਸ ਨਹੀਂ ਹੈਗੀ, ਹੁਣ ਸੁਰ ਹਿੱਲੇ ਪਏ ਆ। ਹਿੱਲੇ ਪਏ ਤਾਂ ਇਦਾਂ ਹੀ ਫੇ ਰਿਆਜ਼, ਆਪਾਂ ਰਿਆਜ਼ ਹੀ ਕਰ ਰਹੇ ਆ ਤਾਂ ਉਹ ਵੀ ਮੈਨੂੰ ਪਤਾ ਆ। ਇਹ ਹੁਣ ਲਾਹਾ ਲੈ ਰਹੇ, ਵੀਡੀਓ ਆਨ ਹੈਗੀ ਤਾਂ ਮੈਂ ਇਹਨੂੰ ਕਹੂੰਗੀ ਤੇ ਗਾ ਦੂਗੀ। ਨਹੀਂ, ਜਿੰਨੇ ਵੀ ਸਬਸਕ੍ਰਾਈਬਰ ਆ, ਇਹ ਸਾਡੀ ਬੜੀ ਪਿਆਰੀ ਜੀ ਫੈਮਿਲੀ ਆ, ਤੇ ਆਪਾਂ ਫੈਮਿਲੀ ਦੇ ਅੱਗੇ ਕਰ ਰਹੇ ਆ ਨਾ। ਜੇ ਰਿਆਜ਼ ਵੀ ਕਰ ਰਹੇ ਆ ਤਾਂ ਕੋਈ ਗੱਲ ਨਹੀਂ, ਜੇ ਇੱਥੇ ਕਿਹੜਾ ਕੋਈ ਜੱਜ ਬੈਠੇ ਹੋਏ ਸਾਨੂੰ ਜੱਜ ਉਹ ਕਰਨ ਵਾਸਤੇ, ਕੋਈ ਇਦਾਂ ਦੀ ਗੱਲ ਨਹੀਂ ਹੈ। ਚਲੋ ਸੁਣਾਓ। ਤੁਸੀਂ ਐਵੇਂ ਲੱਗੇ ਤੇ ਇਹਨਾਂ ਦੇ ਬੈਕਗ੍ਰਾਉਂਡ ਮਿਊਜ਼ਿਕ ਦੇਣਾ ਹੁੰਦਾ ਟੇੜੇ। ਮੈਂ ਬਿਲਕੁਲ ਜੀ, ਹੁਣ ਮੇਰਾ ਗਲਾ ਬਿਲਕੁਲ ਵੀ ਬੇਕਾਰ ਆ, ਮੈਂ ਨਹੀਂ ਗਾ ਸਕਦੀ। ਪਰ ਇਹ ਹੈ ਕਿ ਮਿਊਜ਼ਿਕ ਦਾ ਗਿਆਨ ਆ, ਮਿਊਜ਼ਿਕ ਦੇ ਨਾਲ ਬਹੁਤ ਪਿਆਰ ਆ। ਮਾਈ ਫਰਸਟ ਨਹੀਂ, ਮਾਈ ਮਦਰ ਇਜ਼ ਮਾਈ ਫਰਸਟ ਮਿਊਜ਼ਿਕ ਟੀਚਰ। ਚਲੋ ਮੈਂ ਗਾਣਾ ਸੁਣਾਉਂਦੀ। ਆਸ਼ੀਰਵਾਦ ਆ, ਚਲ ਸੁਣਾਏ ਆਪਾਂ। ਅੱਛਾ ਜਲਦੀ ਸੁਣ, ਨਹੀਂ ਤਾਂ ਜ਼ਿਆਦਾ ਹਿੰਦੀ ਨਿਕਲ ਆਈ ਗੜਬੜ ਹੋ ਜਾਏਗੀ। ਅੱਛਾ ਸੁਣਾਉਂਦੀ ਹਾਂ। ਹਮਕੋ ਤੁਮਕੋ ਤੋਂ ਬਾਅਦ ਨਾ ਫਿਰ ਅਸੀਂ ਪੰਜਾਬੀ ਤੇ ਹੀ ਆ ਜਾਈਦਾ, ਸਾਨੂੰ ਜ਼ਿਆਦਾ ਹਿੰਦੀ ਨਹੀਂ ਆਉਂਦੀ। ਹਾਂ ਸੁਣਾਉਂਦੀ ਹਾਂ। ਆਉਂਦੀ ਹੈ? ਮੰਮਾ ਗਾਣਾ ਸੁਣਾ ਲੈਣ ਦੋ। ਓਕੇ ਓਕੇ। ਹਾਂ, ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ, ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ ਤੇ ਕੰਨਾਂ ਵਿੱਚ ਪਾ ਦੇ, ਮੈਂ ਤੇਰੇ ਕੁਰਬਾਨ ਸੋਹਣਿਆ, ਮੈਂ ਤੇਰੇ ਕੁਰਬਾਨ ਸੋਹਣਿਆ। ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ, ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ। ਧੰਨਵਾਦ। ਇਹ ਗਾਣਾ ਇਹਨੇ ਸਿਕਸਥ ਵਿੱਚ ਸੀ ਤਾਂ ਉਦੋਂ ਇਹਦਾ ਕੰਪੀਟੀਸ਼ਨ ਸੀਗਾ, ਉੱਥੇ ਇਹਨੇ ਗਾਇਆ ਸੀ। ਮੇਰਾ ਫਸਟ ਪ੍ਰਾਈਜ਼ ਆਇਆ ਸੀ ਤੇ ਉਦੋਂ, ਹਾਂ, ਇਹਨੂੰ ਫਸਟ ਪ੍ਰਾਈਜ਼ ਆਇਆ ਸੀ ਡਿਸਟ੍ਰਿਕਟ ਦੇ ਵਿੱਚੋਂ, ਤੇ ਉਦੋਂ ਤਾਂ ਇਹਨੂੰ ਪਤਾ ਵੀ ਨਹੀਂ ਸੀ ਕਿ ਕੰਪੀਟੀਸ਼ਨ ਕੀ ਚੀਜ਼ ਹੁੰਦਾ ਆ, ਤੇ ਇੰਨੇ ਵਧੀਆ ਤਰੀਕੇ ਦੇ ਨਾਲ ਇਹਨੇ ਉੱਥੇ ਪਰਫਾਰਮ ਕੀਤਾ ਸੀਗਾ, ਇੰਨਾ ਵਧੀਆ ਗਾਇਆ ਸੀ, ਇੰਨਾ ਮੈਨੂੰ ਉਮੀਦ ਨਹੀਂ ਸੀ, ਮੈਨੂੰ ਇਦਾਂ ਲੱਗਦਾ ਸੀ ਕਿ ਇਹ ਸਟੇਜ ਤੇ ਚੜੂਗੀ ਨਾ। ਮੰਮਾ ਅੱਗੇ ਪਤਾ ਕਿੱਦਾਂ ਬੈਠੇ ਸੀ, ਮੈਂ ਇੱਕਦਮ ਇਦਾਂ ਘਬਰਾਈ ਹੋਈ ਵੀ ਇਹਨੇ ਹੁਣੇ ਸਟੇਜ ਤੋਂ ਥੱਲੇ ਆ ਜਾਣਾ। ਫੇਰ ਮੰਮਾ ਰੋਣ ਲੱਗ ਪਏ ਜਦੋਂ ਮੈਂ ਗਾਇਆ, ਮੈਂ ਇਹਨਾਂ ਵੱਲ ਦੇਖੀਆਂ ਵਾ, ਮੈਂ ਕਿਹਾ ਮੈਂ ਕੀ ਕਰਾਂ। ਐਕਚੁਅਲੀ ਨਾ ਜਦੋਂ ਵੀ ਇਹਦਾ ਕਿਤੇ ਪਰਫਾਰਮ ਇਹਨੇ ਕਰਨਾ ਹੁੰਦਾ ਕਿਸੇ ਸਟੇਜ ਦੇ ਉੱਤੇ ਜਦੋਂ ਜਾਂਦੀ ਹੈ, ਗਈ ਹੈ ਸਕੂਲ ਵੱਲੋਂ ਜਾਂ ਅਸੀਂ ਇਹਦਾ ਉੱਦਾਂ ਕੋਈ ਪ੍ਰੋਗਰਾਮ ਨਹੀਂ ਕਰਵਾਈਦਾ, ਤੇ ਮਤਲਬ ਮੈਨੂੰ ਇੰਨਾ ਕੁ ਉਹ ਮੇਰੇ ਉੱਤੇ ਪ੍ਰੈਸ਼ਰ ਹੁੰਦਾ ਆ ਬਹੁਤ ਜ਼ਿਆਦਾ, ਮਤਲਬ ਮੈਨੂੰ ਇੱਕਦਮ, ਮੈਂ ਸੁਣ ਹੋ ਕੇ ਬੈਠੀ ਹੁੰਦੀ ਹਾਂ, ਕੋਈ ਫੇਸ 'ਤੇ ਸਮਾਈਲ ਨਹੀਂ ਹੁੰਦੀ, ਕੋਈ ਕੁਛ ਨਹੀਂ, ਦਿਮਾਗ 'ਚ ਬਹੁਤ ਕੁਛ। ਬਲਕਿ ਮੈਨੂੰ ਕੋਈ ਡਰ ਨਹੀਂ ਹੁੰਦਾ। ਹਾਂ, ਇਹ ਬਿਲਕੁਲ, ਇਸ ਉਹ ਦੇਖ ਕੇ ਸਟੇਜ ਤੋਂ ਜਦੋਂ ਉਤਰਦੀ ਤਾਂ ਮੇਰਾ ਮੂੰਹ ਦੇਖ ਕੇ ਉਹਦਾ ਹੱਸਦੀ ਹੁੰਦੀ ਹੈ ਕਿ ਮੰਮਾ ਦਾ ਇੱਕਦਮ ਰੋਣ ਵਾਲਾ ਚਿਹਰਾ ਹੋਇਆ। ਇੱਕ ਦੋ ਜਗ੍ਹਾ ਤੋਂ ਮੈਂ ਰੋ ਵੀ ਪਈ, ਮੈਨੂੰ ਇੰਨਾ ਕੁ ਉਹ ਹੋਇਆ ਨਾ ਉੱਥੇ ਕਿ ਹਾਂ ਇੰਨੇ ਇੰਨੇ ਵੱਡੇ ਪ੍ਰੋਗਰਾਮ ਸੀ। ਹਰਬਲਬ ਦੇ ਵਿੱਚ ਵੀ ਇੱਦਾਂ ਹੀ ਹੋਇਆ, ਸੁਲਤਾਨਪੁਰ ਲੋਧੀ ਵੀ ਇੱਦਾਂ ਹੀ ਹੋਇਆ, ਅਤੇ ਕਾਫੀ ਵਧੀਆ ਰਿਹਾ। ਫਿਰ ਵੀ ਸੋ ਆਪਾਂ ਡਿਨਰ ਕਰਕੇ ਫ੍ਰੀ ਹੋ ਚੁੱਕੇ ਹਾਂ ਅਤੇ ਮੰਮਾ ਨੇ ਵੀ ਡਿਨਰ ਕਰ ਲਿਆ, ਤੁਸੀਂ ਵੀ ਕਰ ਲਓ। ਫਿਲਹਾਲ ਤੁਹਾਨੂੰ ਅੱਜ ਦਾ ਬਲੌਗ ਸਾਡਾ ਕਿੱਦਾਂ ਦਾ ਲੱਗਾ ਆ ਜ਼ਰੂਰ ਦੱਸਿਓ, ਜ਼ਰੂਰ ਦੱਸਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਮੰਮਾ ਨੂੰ ਮੇਰੇ ਵਾਲ ਬੜੇ ਪਸੰਦ ਆ ਰਹੇ ਅੱਜ, ਵਾਰ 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 ਲੱਗੇ ਆ। ਮੈਂ ਇਹਦੇ ਕੱਲ ਦਾ ਤੇਲ ਲਾਇਆ ਸੀ, ਵਾਕਈ ਅੱਜ ਦੇ ਵਾਲ ਨਾ ਇੱਕਦਮ ਸਿਲਕੀ ਹੋਏ ਪਏ ਆ, ਦੇਖੋ ਵਧੀਆ ਹੋਏ ਪਏ। ਦੇਖੋ ਦੇਖੋ ਮੇਰੀ ਜ਼ੁਲਫੇ। ਹਾਂ, ਚਲੋ ਮੇਰੀਆਂ ਜਬਲੀਆਂ ਵੱਜ ਗਈਆਂ ਅਤੇ ਹੁਣ ਆਪਾਂ ਕਰਦੇ ਹਾਂ ਵਲੋਗ ਦਾ ਐਂਡ। ਤੁਹਾਨੂੰ ਮੇਰਾ ਵਲੋਗ ਕਿੱਦਾਂ ਦਾ ਲੱਗਾ ਜ਼ਰੂਰ ਦੱਸਿਓ, ਲਾਈਕ ਕਮੈਂਟ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ, ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਉਹਨਾਂ ਦਾ ਬਹੁਤ ਬਹੁਤ ਥੈਂਕ ਯੂ ਐਂਡ ਜਿਨ੍ਹਾਂ ਨੇ ਨਹੀਂ ਕੀਤਾ ਜ਼ਰੂਰ ਕਰਕੇ ਜਾਇਓ। ਬਾਏ ਬਾਏ।